वाहे गुरु। साहिब जियो एक ओंकार सत नाम करता पुरख निर्भौ निर्वैर अकाल मूरत अजूनी सैभं गुर प्रसाद जप आद सच जुगाद सच है भी सच नानक हुसी भी सच जिनी नाम त्याया गए मसकत काल नानक ते मुख उजले होर केती छुट्टी नाल हर हर नाम जपंते कछ ना कह जम काल नानक मन तन सुखी हो अंते मिले गोपाल कहां बुद्ध प्रभ तुच्छ हमारी वर्ण सके महिमा जो तिहारी हम न सकत कर सिफत तुम्हारी आप ले हो तुम कथा सुधारी हम न सकत कर सिफत तुम्हारी आप ले हो तुम कथा सुधारी सतनाम श्री वाहिगुरु साहिब जी। श्लोक महला तीजा बिन नावै सब भरम दे नित जग टोटा संसार मनमुख कर्म कमावणे हमें अंध गुबार बिन नावै सब भरम दे नित जग टोटा संसार मनमुख कर्म कमावणे हमें अंध गुबार गुर
गुरमुख अमृत पीवना नानक शब्द विचार महला तीजा। सहजे जागै सहजे सोवै गुरमुख अनदिन उस्तत होवै मनमुख भरमै सहसा होवै अंतर चिंता नींद ना सोवै। ज्ञानी जग है सब है सुभाए नानक नाम रत्या बल जाओ पौड़ी। से हर नाम त्याव है जो हर रत्या हर एक त्याव है एक एको हर सत्या। हर एको वरत एक एको उत्पत्या जो हर नाम त्याव है तिन डर सट कत्या। गुरमती देव आप गुरमुख हर जपया जो हर नाम त्याव है तिन डर सट कत्या। गुरमती देव आप गुरमुख हर जपया बिणनावै सब भरम दे। वाहिगुरु जी का खालसा वाहिगुरु जी की फतेह। परम सन्मान योग सतगुरां दी साजी अते निवाजी गुरु का खास रूप गुरु खालसा गुरसंगत जीओ। आपां सरबत गुरु कीआं संगतां सतगुरु साहिब जी दे पावन हजूर अमृत वेले दे दीवाना अंदर आदि श्री गुरु ग्रंथ साहिब महाराज जी दी पावन पवित्र हजूरी अंदर जुड़ मिल बैठ करके सतगुरु साहिब जी दे हुक्मां नूं मनदियां होयां कि एहड़ तेहड़ छड़ तू गुर का शब्द पछाण कि अपने जीवन दे विचों बहानियां नूं दूर करदियां होयां जिवें आम संसारी लोग आखदे ने कि गुरु करे चले ता जाइए कोई बहाना लाउंदा है कि उठिया नहीं जांदा कोई बहाना लाउंदा है कि कम कार ही इन्ने ने किसे दा कोई बहाना हुंदा पर सतगुरु साहिब जी आखदे ने कि एहड़ तेहड़ छड़ तू गुर का शब्द पछाण कि गुरु दा जिहड़ा हुक्म है गुरु दा जिहड़ा शब्द है उस दी जिहड़ी पहचान है वह करना कर ते पहचान किवें आवेगी मन नूं वार वार गुरबाणी नूं समझाउण दे नाल क्योंकि यह जिहड़ा मन है यह किते कोई खड़ौने दे वांग नहीं है। मन की हालत यह है कि जन्म जन्म की इस मन को मल लागी काला हुआ स्याह हो जिमें शाह काला रंग हुंदा है उस तरह इस साडे मन की जिहड़ी हालत है वह बनी हुई है। तां सतगुरु साहिब जी आखदे ने कि जाग ले हो रे मना जाग ले हो कह गाफल सोया जो तन उपजया संग ही सो भी संग ना होया। कि इस मन नूं जगाउण दे लई सतगुरु साहिब जी ने कई तरह के जिहड़े जतन ने उह सानूं आखे हन। अज दे पावन हुक्मनामे दे अंदर
श्री गुरु अमरदास महाराज जी ने दो प्रकार के मनुखां का जिक्र किया है। एक मनुख ओ ने जेडे गुरमुख हो करके नाम जपदे आ, एक वैसे नाम जपना हुंदा, एक गुरमुख बन के जपना हुंदा, क्योंकि पावन गुरबाणी आखदी है निगुरे का है नाम बुरा, कि जिन्हें कोई गुरु पीर धारण नहीं किया उस दा नाम लेना ही बुरा है। सुरहाव विचार दो प्रकार दे मनुखां दा जिक्र करदे ने कि एक ओ ने जेडे धर्म दे गुणा नू धारण करके गुरु तो पावन उपदेश लै करके अपना जीवन जिउंदे आ, ते दूसरे ओ लोग ने जेडे मन दे मगर लग के जिवें मन आखदा है उस नू मुखता दिंदे ने, पहल दिंदे आ। इस दो प्रकार दे मनुखां दा अज दे हुक्मनामे दे अंदर सतगुरु जी जिक्र करनगे। सब तो पहला आपां इह विचार कर लईए कि जेड़ा नाम है इह धर्म दा एक बहुत वड्डा गुण है। वैसे तां सतपुरश इह दसदे हन कि जो भी वर्तारा वर्त रहा है वह एक नाम दे करके है। जो भी कुछ ब्रह्मांड साजे जा रहे हैं, तारे चमक रहे हैं, सूरज रोशनी दे रहा है, ये सबे कुछ उस नाम का ही वर्तारा है। इत्थे एक होर गल समझनी बड़ी जरूरी है कि एक मनुख अपने मन ही मन हंकार करके ये सोच बैठता है कि शायद जो कुछ वो जीवन दे विच कर रहा है जे किधरे वो ना हुंदा ते शायद होना ही नहीं सी। ये साढ़े मन दे अंदर कई बार हंकार पैदा हो जाता है, पर आपां ध्यान मार के वेखिए कि जेड़ी आपां अज्ञानता दे वसीकरण हो के जेड़ी चिंता फिकर चक्की फिरदे हां उस नूं दूर करन दा इको एक तरीका है कि यह होर वर्तरे वर्तारे नूं वेख्या जावे। इन्ना ब्रह्मांड है, ब्रह्मांड दे अंदर जीव जंतु पशु पंक्षी जिन्ने भी छोटे वट्टे जीव ने वह भावें जल दे विच वसन वाले ने, भावें थल विच वसन वाले ने, वह सबना नू जे वह दातार पाल सकता है ते वह दातार साड़ी क्यों ना रखिया करेगा। सुरहाव विचार जेड़ा धर्म है इस दे अंदर एक जेड़ा नाम है इस नू जपन दी जिहड़ी संपूर्ण तौर ते सिखिया है वह प्राप्त हुंदी है। नाम प्राप्त किवें हुंदा है, नाम नू जपिया किवें जांदा है ते नाम दी अगे कमाई किवें बरकरार रखी जांदी है ये सानू धर्म दसदा है। क्योंकि सतपुरश पंडित हरदयाल जी ने यह गल का जिक्र किया है कि जे मनुख अपने जीवन के अंदर जीवन नू सफला करना चाहता है तो उस दे लई धर्म दे गुणा नू धारण करना बहुत जरूरी है। कवि पंडित हरदयाल जी लिखते ने धर्म सर्व सुख खान जान सब को हितकारी, कि जेडे धर्म दे गुण ने ये सारे सुखां दी खान है। विद्वान पुरश दसदे ने ते आपां सभे जानदे हां कि एक खान हुंदी है ते एक हुंदा है खजाना। जिथों कोई वस्तु पैदा होवे उस नूं खान आखिया जांदा है, जिस जगह आपां वस्तुआं रखदे हां उस नूं खजाना जां स्टोर आपां आखदे हां। इत्थे कवि जी ने जिहड़ा शब्द वरतिया है धर्म दे लई
ਉਹ ਖਜ਼ਾਨਾ ਸ਼ਬਦ ਨਹੀਂ ਵਰਤਿਆ, ਖਾਨ ਸ਼ਬਦ ਵਰਤਿਆ ਹੈ। ਕਿਉਂਕਿ ਜਿਹੜਾ ਖਜ਼ਾਨਾ ਹੈ ਉਸ ਦੇ ਵਿੱਚੋਂ ਜਿੰਨੀਆਂ ਅਸੀਂ ਵਸਤੂਆਂ ਕੱਢੀ ਜਾਂਦੇ ਹਾਂ ਉਹ ਖਜ਼ਾਨਾ ਉਨਾ ਹੀ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਖਾਨ ਇੱਕ ਐਸੀ ਜਗ੍ਹਾ ਹੈ ਜਿੱਥੋਂ ਵਸਤੂਆਂ ਨਿਕਲਦੀਆਂ ਹੀ ਰਹਿੰਦੀਆਂ ਨੇ। ਇੱਥੇ ਸ਼ਬਦ ਵਰਤਿਆ ਹੈ ਧਰਮ ਸਰਵ ਸੁਖ ਖਾਨ, ਕਿ ਜਿਹੜੇ ਧਰਮ ਦੇ ਗੁਣਾਂ ਨੂੰ ਧਾਰਨ ਕਰਨਾ ਇਹ ਮਾਨੋ ਸਾਰੇ ਸੁੱਖਾਂ ਦੀ ਖਾਨ ਹੈ। ਸੰਸਾਰੀ ਤੌਰ 'ਤੇ ਵੀ ਮਨੁੱਖ ਸੁਖੀ ਹੋ ਜਾਂਦਾ ਹੈ ਅਤੇ ਧਾਰਮਿਕ ਤੌਰ 'ਤੇ ਤਾਂ ਹੋਣਾ ਹੀ ਹੋਣਾ ਹੈ। ਜਾਨ ਸਭ ਕੋ ਹਿਤਕਾਰੀ, ਇਹ ਜਿਹੜਾ ਧਰਮ ਹੈ ਇਹ ਸਾਰਿਆਂ ਦੇ ਨਾਲ ਹਿੱਤ ਕਰਨ ਵਾਲਾ ਹੈ, ਪ੍ਰੇਮ ਕਰਨ ਵਾਲਾ ਹੈ। ਇਕੱਲਾ ਧਰਮ ਹੀ ਪ੍ਰੇਮ ਕਰਨ ਵਾਲਾ ਨਹੀਂ ਹੈ। ਜਿਹੜਾ ਮਨੁੱਖ ਧਰਮ ਨੂੰ ਧਾਰਨ ਕਰ ਲੈਂਦਾ ਹੈ ਉਸ ਦੇ ਨਾਲ ਵੀ ਸਾਰੇ ਪ੍ਰੇਮ ਕਰਦੇ ਹਨ। ਉਸ ਨੂੰ ਗਿਆਨੀ ਜੀ, ਬਾਬਾ ਜੀ, ਸਤਿਕਾਰਤ ਜਿਹੜੇ ਸ਼ਬਦ ਨੇ ਉਹ ਕਹਿ ਕਰਕੇ ਪੁਕਾਰਦੇ ਹਨ। ਜਿਵੇਂ ਦਾਸ ਦੇ ਜੀਵਨ ਦੇ ਅੰਦਰ ਵੀ ਇੱਕ ਘਟਨਾ ਆਈ ਕਿ ਇੱਕ ਵਾਰ ਦਾਸ ਕਿਸੇ ਗੁਰਸਿੱਖ ਦੇ ਨਾਲ ਕਿਸੇ ਹੋਰਨਾਂ ਦੇ ਘਰੇ ਮਿਲਣ ਦੇ ਲਈ ਗਏ। ਉੱਥੇ ਜਾ ਕੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਜਿਹੜੇ ਨਾਲ ਦੇ ਗੁਰਸਿੱਖ ਸ਼੍ਰੀ ਹਜ਼ੂਰ ਸਾਹਿਬ ਤੋਂ ਆਏ ਹੋਏ ਸਨ, ਉਹਨਾਂ ਨੂੰ ਕੋਈ ਪਰਿਵਾਰ ਲੈਣ ਵਾਸਤੇ ਆਇਆ ਕਿ ਸਤਿਪੁਰਸ਼ੋ ਸਾਡੇ ਘਰ ਦੇ ਵਿੱਚ ਵੀ ਚਰਨ ਪਾਓ, ਅਤੇ ਦਾਸ ਵੀ ਨਾਲ ਉਹਨਾਂ ਗੁਰਸਿੱਖਾਂ ਦੇ ਗਿਆ। ਅਤੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਉਹਨਾਂ ਗੁਰਸਿੱਖਾਂ ਦੇ ਘਰ ਜਾ ਰਹੇ ਸਾਂ ਉਸ ਵੇਲੇ ਉਹ ਘਰ ਦਾ ਜਿਹੜਾ ਮੁਖੀਆ ਉਹ ਆਖਣ ਲੱਗਾ ਕਿ ਗਿਆਨੀ ਜੀ, ਇਹ ਜਿਹੜੇ ਅੱਗੇ ਸਤਿਪੁਰਸ਼ ਜਾ ਰਹੇ ਹਨ ਇਹ ਕਰੀਬ ਸਾਡੇ ਘਰ ਦੇ ਅੰਦਰ 4 ਸਾਲ ਪਹਿਲਾਂ ਵੀ ਸਾਡੇ ਘਰ ਆਏ ਸੀ। ਜਦੋਂ ਇਹ ਘਰ ਦੇ ਵਿੱਚ ਆਏ ਤਾਂ ਮੈਂ ਐਨ ਸ਼ਰਾਬ ਦੇ ਨਾਲ ਰੱਜਿਆ ਹੋਇਆ ਬੂਹੇ ਦੇ ਵਿੱਚ ਲਿਟਿਆ ਹੋਇਆ ਸੀ। ਉੱਚੀ ਉੱਚੀ ਮੈਂ ਆਵਾਜ਼ਾਂ ਦੇ ਰਿਹਾ ਸੀ, ਰੌਲਾ ਪਾ ਰਿਹਾ ਸੀ ਅਤੇ ਇਹ ਜਿਹੜੇ ਗੁਰਸਿੱਖ ਮੈਨੂੰ ਦੂਰੋਂ ਆਵਾਜ਼ ਮਾਰ ਕੇ ਆਖਣ ਲੱਗੇ ਕਿ ਭਗਤਾ ਤੂੰ ਬਾਜ ਆ ਜਾ, ਵੀ ਇਹ ਕੰਮ ਜਿਹੜਾ ਹੈ ਇਸ ਨੂੰ ਛੱਡ ਦੇਣਾ ਕਰ। ਕਹਿੰਦੇ ਉਹ ਦਿਨ ਗਿਆ, ਅੱਜ ਹੋਰ, ਕੱਲ੍ਹ ਹੋਰ, ਮੈਂ ਆਖਰ ਸ਼ਰਾਬ ਛੱਡੀ, ਗੁਰੂ ਘਰ ਦੇ ਨਾਲ ਜੁੜਿਆ, ਗੁਰਬਾਣੀ ਪੜ੍ਹਨ ਲੱਗਾ ਅਤੇ ਮੈਂ ਅੰਮ੍ਰਿਤ ਛਕ ਲਿਆ। ਅੱਜ ਸਾਰਾ ਪਿੰਡ ਜਿਹੜਾ ਮੈਨੂੰ ਕਦੇ ਸ਼ਰਾਬੀ ਕਹਿ ਕੇ ਬੁਲਾਉਂਦਾ ਸੀ, ਜਿਹੜਾ ਪਿੰਡ ਇਹ ਆਖਦਾ ਸੀ ਕਿ ਉਸ ਦੇ ਕੀ ਮੂੰਹ ਲੱਗਣਾ, ਉਹੀ ਪਿੰਡ ਦੇ ਲੋਕ ਮੈਨੂੰ ਅੱਜ ਭਗਤ ਜੀ ਕਹਿ ਕੇ ਪੁਕਾਰਦੇ ਹਨ, ਮੇਰਾ ਉਹ ਸਤਿਕਾਰ ਕਰਦੇ ਹਨ। ਸੋ ਇਸ ਲਈ ਇਹ ਜਿਹੜਾ ਧਰਮ ਹੈ ਇਹ ਸਾਨੂੰ ਸੰਸਾਰੀ ਤੌਰ 'ਤੇ ਸਤਿਕਾਰ ਵੀ ਕਰਾਉਣ ਵਾਲਾ ਹੈ। ਜਿਹੜਾ ਇਹ ਧਰਮ ਦੇ ਗੁਣਾਂ ਨੂੰ ਧਾਰਨ ਕਰ ਲੈਂਦਾ ਹੈ ਉਸ ਦਾ ਜਿਹੜਾ ਲੋਕ ਔਰ ਪਰਲੋਕ ਉਹ ਸਵਰ ਜਾਂਦਾ ਹੈ। ਪਰ ਸਵਰ ਦਾ ਤਾਂ ਹੈ ਜੇ ਅਸੀਂ ਗੁਰੂ ਨੂੰ ਸਮਰਪਿਤ ਹੋ ਕਰਕੇ ਧਰਮ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਆਪਣੇ ਉੱਪਰ ਲਾਗੂ ਕਰਾਂਗੇ। ਸਤਿਗੁਰੂ ਸਾਹਿਬ ਜੀ ਨੇ ਅੱਜ ਦੇ ਹੁਕਮਨਾਮੇ ਦੇ ਅੰਦਰ ਗੁਣਾਂ ਨੂੰ ਧਾਰਨ ਕਰਨ ਵਾਲੇ ਔਰ ਗੁਣਾਂ ਨੂੰ ਨਾ ਧਾਰਨ ਕਰਨ ਵਾਲਿਆਂ ਦਾ ਜਿਹੜਾ ਜ਼ਿਕਰ ਕੀਤਾ ਹੈ ਉਹ ਜਿਹੜੀ ਪਾਵਨ ਕਥਾ ਵਿਚਾਰ ਹੈ ਸ਼ਰਧਾ ਭਾਵਨਾ ਦੇ ਨਾਲ ਸ਼੍ਰਵਣ ਕਰਨਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹਲਾ 3।
बिन नावै सब भरम दे। सतगुरु साहिब श्री गुरु अमरदास महाराज जी बचन उचारदे ने कि जेड़े नाम तो हीणे मनुख हन ओ इस लोक अते परलोक दे अंदर भरम दे रहंदे हन। उन्हां दी जेड़ी भटकना है चिंता है वह बनी रहंदी है, भाव वह अपने जीवन दे अंदर कदे भी जेड़ी मन दी शांति है उस नूं प्राप्त नहीं कर सकदे। नित जग टुटा संसार, इस संसार दे अंदर विचरदियां होया हमेशा ही उन्हां नूं जेड़ियां टोटां ने घाटां हन ਉਹ ਜੀਵਨ ਦੇ ਵਿੱਚ ਪਈਆਂ ਰਹਿੰਦੀਆਂ ਨੇ। ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਆਪਾਂ ਸੰਸਾਰ ਦੇ ਅੰਦਰ ਇਦਾਂ ਦੇ ਮਨੁੱਖ ਵੀ ਵੇਖਦੇ ਹਾਂ ਜਿਨ੍ਹਾਂ ਨੇ ਸ਼ਾਇਦ ਕਦੇ ਕਿਸੇ ਧਾਰਮਿਕ ਅਸਥਾਨ ਦੇ ਉੱਪਰ ਉਹ ਨਹੀਂ ਗਏ ਹੋਣੇ, ਜਾਂ ਉਹਨਾਂ ਨੇ ਕਦੇ ਗੁਰਬਾਣੀ ਪੜ੍ਹ ਕੇ ਨਾਮ ਜਪ ਕੇ ਨਹੀਂ ਵੇਖਿਆ ਹੋਣਾ, ਪਰ ਫਿਰ ਵੀ ਉਹ ਬੜੇ ਸੁਖੀ ਨੇ, ਫਿਰ ਵੀ ਉਹ ਬੜੇ ਅਮੀਰ ਨੇ। ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਘਾਟ ਨਹੀਂ ਆਉਂਦੀ, ਇਹ ਗੱਲ ਕੀ ਹੈ? ਇਸ ਦਾ ਜਵਾਬ ਇਹ ਹੈ ਕਿ ਇਕੱਲਾ ਬਾਹਰੀ ਤੌਰ 'ਤੇ ਪਦਾਰਥਾਂ ਨੂੰ ਇਕੱਠਾ ਕਰਨ ਦੇ ਨਾਲ ਕਦੇ ਸੁੱਖ ਨਹੀਂ ਮਿਲਦਾ, ਕਿਉਂਕਿ ਇਹ ਜਿਹੜਾ ਮਨ ਹੈ, ਇਸ ਦੀ ਜਿਹੜੀ ਤ੍ਰਿਸ਼ਨਾ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਉਹ ਜਿਹੜੀ ਬੁਝਣਾ ਤ੍ਰਿਸ਼ਨਾ ਹੈ ਉਹ ਬਿਰਲੇ ਉਹ ਨੇ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਜਿਨ੍ਹਾਂ ਨੇ ਨਾਮ ਦੇ ਕਰਕੇ ਮਨ ਦੇ ਵਿੱਚ ਸੰਤੋਖ ਔਰ ਸ਼ਾਂਤੀ ਪ੍ਰਾਪਤ ਕਰ ਲਈ ਹੈ। ਇਸ ਲਈ ਸ਼ਾਇਦ ਸਾਨੂੰ ਬਾਹਰੀ ਤੌਰ 'ਤੇ ਤਾਂ ਇਹ ਲੱਗਦਾ ਹੋਵੇਗਾ ਕਿ ਉਹ ਪੈਸਾ ਕਮਾ ਕੇ ਪਦਾਰਥ ਇਕੱਠੇ ਕਰਕੇ ਬੜੇ ਸੁਖੀ ਨੇ, ਪਰ ਉਹਨਾਂ ਦਾ ਜਿਹੜਾ ਹਿਰਦਾ ਹੈ, ਉਹਨਾਂ ਦਾ ਜਿਹੜਾ ਮਨ ਹੈ, ਉਹ ਹਮੇਸ਼ਾ ਬਹੁਤੇ ਦੀ ਤਾਂਘ ਦੇ ਵਿੱਚ ਲੱਗਿਆ ਰਹਿੰਦਾ ਕਿ ਮੈਨੂੰ ਬਹੁਤੇ ਤੋਂ ਬਹੁਤਾ ਮਿਲ ਜਾਵੇ। ਇਸ ਲਈ ਸਤਿਗੁਰੂ ਸਾਹਿਬ ਜੀ ਆਖਦੇ ਹਨ ਕਿ ਇੱਕ ਨਾਮ ਦੀ ਕਮਾਈ ਤੋਂ ਬਿਨਾਂ ਜਿਹੜਾ ਮਨੁੱਖ ਹੈ ਇਹ ਸੰਸਾਰ ਦੇ ਅੰਦਰ ਹਮੇਸ਼ਾ ਘਾਟ ਹੀ ਪ੍ਰਾਪਤ ਕਰਦਾ ਹੈ। ਮਨਮੁਖ ਕਰਮ ਕਮਾਵਣੇ, ਜਿਹੜੇ ਮਨਮੁਖ ਨੇ, ਜਿਹੜੇ ਮਨ ਦੇ ਮਗਰ ਲੱਗ ਕੇ ਆਪਣਾ ਜਿਹੜਾ ਜੀਵਨ ਹੈ ਉਸ ਨੂੰ ਉਸ ਨਰਕ ਦੇ ਵਿੱਚ ਸੁੱਟ ਦਿੰਦੇ ਹਨ ਜਿੱਥੋਂ ਇੱਕ ਗੁਰੂ ਸਾਹਿਬ ਹੀ ਕੱਢ ਸਕਦੇ ਆ। ਐਸੇ ਜਿਹੜੇ ਮਨੁੱਖ ਨੇ ਉਹ ਕੀ ਕਰਦੇ ਨੇ? ਮਨਮੁਖ ਕਰਮ ਕਮਾਵਣੇ, ਆਪਣੇ ਮਨ ਦੇ ਮਗਰ ਲੱਗ ਕੇ ਜਿਹੜੇ ਕਰਮ ਹਨ ਉਹਨਾਂ ਨੂੰ ਕਮਾਉਂਦੇ ਆ, ਭਾਵ ਜੋ ਗੁਰੂ ਆਖਦਾ ਹੈ ਉਸ ਨੂੰ ਨਹੀਂ ਸੁਣਦੇ, ਜੋ ਉਹਨਾਂ ਦਾ ਮਨ ਆਖਦਾ ਹੈ ਉਸ ਨੂੰ ਕਰਦੇ ਹਨ। ਆਪ ਗੁਰੂ ਕੇ ਪਿਆਰ ਵਾਲੇ ਗੁਰੂ ਕੀਆਂ ਸੰਗਤਾਂ ਬੈਠੇ ਹੋ, ਇਹ ਜਿਹੜਾ ਮਨ ਹੈ ਇਸ ਨੂੰ ਸਮਝਾਉਣ ਦੇ ਲਈ ਸਤਿਗੁਰੂ ਸਾਹਿਬ ਜੀ ਨੇ ਇਹ ਬਚਨ ਆਖੇ ਹਨ, ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪਹਿਲੀਜੈ। ਕਿ ਇਹ ਮੇਰਿਆ ਮਨਾ, ਤੂੰ ਸੰਸਾਰ ਦੇ ਅੰਦਰ ਵਿਚਰਦਾ ਹੋਇਆ ਛਲ ਫਰੇਬ ਨਾ ਕਰਨਾ ਕਰ। ਉਸ ਦਾ ਕਾਰਨ, ਉਸ ਦੀ ਵਜ੍ਹਾ ਇਹ ਹੈ ਕਿ ਜਿਹੜਾ ਅੱਖਾਂ ਦੇ ਨਾਲ ਬੁਰਾ ਵੇਖਣਾ, ਉਸ ਦੇ ਨਾਲ ਕੁਝ ਸਮੇਂ ਦਾ ਆਨੰਦ ਹੋ ਸਕਦਾ ਹੈ। ਸਰੀਰ ਕਰਕੇ ਕਿਸੇ ਦਾ ਮਾੜਾ ਕਰਨਾ, ਉਸ ਦੇ ਨਾਲ ਕੁਝ ਸਮਾਂ ਖੁਸ਼ੀ ਮਿਲ ਸਕਦੀ ਹੈ, ਪਰ ਜਿਹੜਾ ਆਖਰ ਲੇਖਾ ਜੋਖਾ ਹੈ ਉਹ ਸਾਡੇ ਇਸ ਜੀਵ ਆਤਮਾ ਨੂੰ ਹੀ ਦੇਣਾ ਪੈਣਾ ਹੈ, ਜਿਸ ਨੂੰ ਵੇਦਾਂਤ ਦੀ ਭਾਸ਼ਾ ਦੇ ਅੰਦਰ ਸੂਖਸ਼ਮ ਸਰੀਰ ਆਖਿਆ ਜਾਂਦਾ ਹੈ। ਮਨ ਨੂੰ ਸਮਝਾਉਣ ਦੇ ਲਈ ਆਖਦੇ ਨੇ ਕਿ ਆਖਰ ਜਿਹੜਾ ਨਿਬੇੜਾ ਹੈ ਉਹ ਤਦੋਂ ਸੌਖਾ ਹੋ ਸਕਦਾ ਹੈ, ਲੇਖਾ ਦੇਣਾ ਸੁਹੇਲਾ,
ਜੋ ਦਿਲ ਸੂਚੀ ਹੋਏ। ਜੇ ਸਾਡਾ ਮਨ ਪਵਿੱਤਰ ਹੋਵੇਗਾ, ਮਨ ਦੇ ਨਾਲ ਕੀਤੇ ਹੋਏ ਜਿਹੜੇ ਕਰਮ ਸ਼ੁੱਧ ਹੋਣਗੇ, ਭਾਵਨਾ ਸ਼ੁੱਧ ਹੋਵੇਗੀ, ਤਦੋਂ ਸਾਡਾ ਜਿਹੜਾ ਲੇਖਾ ਦੇਣਾ ਉਹ ਸੁਹੇਲਾ ਹੋਵੇਗਾ। ਉਹ ਸੁਹੇਲਾ ਕਿਵੇਂ ਹੋ ਸਕਦਾ ਹੈ? ਈਹਾ ਖਾਟ ਚੱਲਹੋ ਹਰ ਲਾਹਾ, ਆਗੈ ਬਸਨ ਸੁਹੇਲਾ। ਅੱਜ ਮਨੁੱਖ ਦੀ ਜਿਹੜੀ ਦੌੜ ਹੈ ਉਹ ਇਸ ਗੱਲ ਦੇ ਲਈ ਲੱਗੀ ਹੋਈ ਹੈ ਕਿ ਮੈਂ ਆਪਣਾ ਆਉਣ ਵਾਲਾ ਜਿਹੜਾ ਸੰਸਾਰ ਹੈ, ਆਉਣ ਵਾਲਾ ਜਿਹੜਾ ਜੀਵਨ ਹੈ, ਉਸ ਨੂੰ ਕਿਵੇਂ ਸਵਾਰ ਲਵਾਂ। ਜਿੰਨੀ ਵੀ ਜੱਦੋ ਜਹਿਦ ਹੈ ਉਹ ਆਪਣੇ ਆਉਣ ਵਾਲੇ 20-25 ਸਾਲਾਂ ਦੀ ਬਾਅਦ ਦੀ ਸੋਚਦਾ ਹੈ। ਅੱਜ ਦਾ ਜਿਹੜਾ ਸਮਾਂ ਹੈ ਉਸ ਨੂੰ ਉਸ ਸਮੇਂ ਦੇ ਲਈ ਗਵਾਰਿਆ ਹੈ ਜਿਸ ਸਮੇਂ ਬਾਰੇ ਪਤਾ ਹੀ ਨਹੀਂ ਕਿ ਉਸਨੇ ਆਉਣਾ ਜਾਂ ਨਹੀਂ ਆਉਣਾ। ਇਸ ਲਈ ਸਤਿਗੁਰੂ ਸਾਹਿਬ ਜੀ ਆਖਦੇ ਨੇ ਕਿ ਇਹ ਜਿਹੜਾ ਮਨ ਹੈ ਇਸ ਨੂੰ ਇਹ ਗੱਲ ਸਮਝਾਉਣਾ ਕਰੋ ਕਿ ਹਮ ਆਦਮੀ ਹਾਂ ਇੱਕ ਦਮੀ, ਅਸੀਂ ਸਿਰਫ ਇੱਕ ਦਮ ਇੱਕ ਸਾਹ ਦੇ ਆਦਮੀ ਹਾਂ। ਸਾਨੂੰ ਕੋਈ ਭਰੋਸਾ ਨਹੀਂ ਕਿ ਇਹ ਉੱਡਣ ਪੰਖੇਰੂ ਨੇ ਕਦੋਂ ਉਡਾਰੀ ਮਾਰ ਜਾਣੀ ਹੈ, ਪਰ ਇਹ ਮਨੁੱਖ ਸਭ ਪ੍ਰਜਾਤੀਆਂ ਦੇ ਨਾਲੋਂ ਇੰਨਾ ਕੁ ਬੇਸਮਝ ਹੈ ਕਿ ਸਭ ਕੁਝ ਜਾਣਦਾ ਹੋਇਆ ਵੀ, ਸਭ ਕੁਝ ਪੜ੍ਹਦਾ ਹੋਇਆ ਵੀ, ਸਭ ਕੁਝ ਵੇਖਦਾ ਹੋਇਆ ਵੀ, ਫਿਰ ਵੀ ਇਹ ਗੱਲ ਮੰਨਣ ਦੇ ਲਈ, ਸਮਝਣ ਦੇ ਲਈ ਤਿਆਰ ਨਹੀਂ ਹੁੰਦਾ। ਅਤੇ ਆਖਰ ਕੀ ਕਰਦਾ ਹੈ? ਮਨ ਦੇ ਮਗਰ ਲੱਗ ਕੇ ਜਿਹੜੇ ਬੁਰੇ ਕਰਮ ਹਨ ਉਹਨਾਂ ਨੂੰ ਕਮਾਉਣਾ ਕਰਦਾ ਹੈ। ਅਤੇ ਮਨ ਦੇ ਮਗਰ ਲੱਗਿਆਂ ਜਿਹੜੇ ਕੀਤੇ ਹੋਏ ਕਰਮ ਨੇ ਉਸ ਦੇ ਨਾਲ ਹੁੰਦਾ ਕੀ ਹੈ? ਹਉ ਮੈਂ ਅੰਧ ਗੁਬਾਰ। ਮਨ ਦੇ ਨਾਲ ਇੱਕ ਮਨ ਦੇ ਵਿੱਚ ਹਉ ਮੈਂ ਹੰਕਾਰ ਪੈਦਾ ਹੋ ਜਾਂਦਾ ਅਤੇ ਉਸ ਦੇ ਨਾਲ ਹੀ ਜਿਹੜਾ ਅੰਧ ਗੁਬਾਰ, ਜਿਹੜਾ ਐਨ ਗੂੜਾ ਜਿਹੜਾ ਹਨੇਰਾ ਹੈ ਅਗਿਆਨਤਾ ਦਾ, ਉਹ ਛਾ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਕੋਈ ਵੀ ਦਾਨ ਕਰਨਾ ਹੋਵੇ, ਕਿਸੇ ਦੀ ਸਹਾਇਤਾ ਕਰਨੀ ਹੋਵੇ, ਉਸ ਵੇਲੇ ਜਦੋਂ ਸਾਡਾ ਮਨ ਮੌਜੂਦ ਹੋਵੇਗਾ ਤਾਂ ਉਸ ਵੇਲੇ ਹੰਕਾਰ ਆਉਣਾ ਲਾਜ਼ਮੀ ਹੋ ਜਾਂਦਾ। ਇਸ ਲਈ ਜਦੋਂ ਵੀ ਦਾਨ ਕਰਨਾ ਹੋਵੇ, ਜਦੋਂ ਵੀ ਕਿਸੇ ਦੀ ਸਹਾਇਤਾ ਕਰਨੀ ਹੋਵੇ, ਉਦੋਂ ਗੁਰੂ ਦਾ ਜਿਹੜਾ ਉਪਦੇਸ਼ ਹੈ, ਗੁਰੂ ਦਾ ਜਿਹੜਾ ਭਾਣਾ ਹੈ, ਉਸ ਨੂੰ ਯਾਦ ਕਰਨਾ ਕਿ ਹੇ ਵਾਹਿਗੁਰੂ ਜੀਓ, ਮੇਰੀ ਕੋਈ ਹੋਂਦ ਹਸਤੀ ਨਹੀਂ ਹੈ, ਤੁਹਾਡੇ ਦਿੱਤੇ ਹੋਏ ਦਾਨ ਦੇ ਵਿੱਚੋਂ ਹੀ ਮੈਂ ਅੱਗੇ ਦਾਨ ਦੇਣ ਜੋਗਾ ਹੋਇਆ ਵਾਂ। ਇਹਨਾਂ ਗੱਲਾਂ ਨੂੰ ਜਦੋਂ ਅਸੀਂ ਯਾਦ ਰੱਖਾਂਗੇ ਫਿਰ ਸਾਡੇ ਮਨ ਦੇ ਵਿੱਚ ਹੰਕਾਰ ਨਹੀਂ ਆਵੇਗਾ। ਨਹੀਂ ਤਾਂ ਸਤਿਗੁਰੂ ਸਾਹਿਬ ਜੀ ਆਖ ਰਹੇ ਹਨ ਕਿ ਜਿਹੜੇ ਮਨ ਦੀ ਮੌਜੂਦਗੀ ਦੇ ਅੰਦਰ ਮਾੜੇ ਕਰਮ ਕਰਦੇ ਹਨ, ਹਉਮੈ ਅੰਧ ਗੁਬਾਰ, ਉਹਨਾਂ ਦੇ ਜੀਵਨ ਦੇ ਅੰਦਰ ਹੰਕਾਰ ਦਾ ਔਰ ਅਗਿਆਨਤਾ ਦੇ ਹਨੇਰੇ ਦਾ ਪ੍ਰਵੇਸ਼ ਹੋ ਜਾਣਾ ਕਰਦਾ ਹੈ। ਗੁਰਮੁਖ ਅੰਮ੍ਰਿਤ ਪੀਵਣਾ। ਸਤਿਗੁਰੂ ਸਾਹਿਬ ਜੀ ਦੂਸਰੇ ਪ੍ਰਕਾਰ ਦੇ ਮਨੁੱਖਾਂ ਦਾ ਜ਼ਿਕਰ ਕਰਦੇ ਹਨ। ਗੁਰਮੁਖ ਮਨਮੁਖ ਖਾਧੇ, ਗੁਰਮੁਖ ਉਭਰੇ। ਜਿਹੜੇ ਉਭਰੇ ਹਨ, ਇਸ ਸੰਸਾਰ ਤੋਂ ਬਚੇ ਹਨ, ਉਹਨਾਂ ਦਾ ਸਤਿਗੁਰੂ ਸਾਹਿਬ ਜੀ ਜ਼ਿਕਰ ਕਰਦੇ ਹਨ। ਗੁਰਮੁਖ ਅੰਮ੍ਰਿਤ ਪੀਵਣਾ, ਜਿਨ੍ਹਾਂ ਨੇ ਗੁਰੂ ਦੇ ਵੱਲ ਆਪਣਾ ਮੁਖ ਕਰ ਲਿਆ ਹੈ, ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਮੁਖਤਾ ਦੇ ਦਿੱਤੀ ਹੈ, ਉਹ ਕੀ ਕਰਦੇ ਨੇ? ਗੁਰੂ ਕਾ ਸ਼ਬਦ, ਗੁਰੂ ਕੀ ਬਚਨ ਦੀ ਕਮਾਈ ਕਰਕੇ ਅੰਮ੍ਰਿਤ ਪੀਵਣਾ, ਉਹ ਪਾਵਨ ਜਿਹੜਾ ਮ੍ਰਿਤਿਓ ਤੋਂ ਰਹਿਤ ਕਰਨ ਵਾਲਾ ਜਿਹੜਾ ਨਾਮ ਅੰਮ੍ਰਿਤ ਹੈ,
ਉਸ ਨੂੰ ਪੀਵਣਾ ਕਰਦੇ ਹਨ। ਨਾਨਕ ਸ਼ਬਦ ਵਿਚਾਰ ਤੇ ਨਾਲ ਹੀ ਉਹ ਜਿਹੜੇ ਸ਼ਬਦ ਹਨ, ਉਪਦੇਸ਼ ਹਨ, ਉਹਨਾਂ ਦੀ ਵਿਚਾਰ ਕਰਦੇ ਹਨ। ਪਾਵਨ ਗੁਰਬਾਣੀ ਆਖਦੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਇਹ ਜਿਹੜਾ ਸਾਨੂੰ ਮਿਲਿਆ ਹੋਇਆ ਇਹ ਸਰੀਰ ਰੂਪੀ ਜਿਹੜਾ ਕੱਪੜਾ ਹੈ, ਇਹ ਪਰਮੇਸ਼ਰ ਵਾਹਿਗੁਰੂ ਦੀ ਮਾਨੋ ਇੱਕ ਬਖਸ਼ਿਸ਼ ਹੈ। ਜੇ ਅਸੀਂ ਇਸ ਬਖਸ਼ਿਸ਼ ਦੀ ਪਹਿਚਾਣ ਨਹੀਂ ਕਰਾਂਗੇ ਤੇ ਜਿਵੇਂ ਇਹ ਸੰਸਾਰ ਹਰ ਰੋਜ਼ ਗੁਜ਼ਰਦਾ ਜਾ ਰਿਹਾ ਹੈ, ਛਿਨ ਛਿਨ ਅਹੁਦ ਬਿਹਾਤ ਹੈ ਫੂਟੇ ਘੱਟ ਜੋ ਪਾਨੀ, ਕਿ ਜਿਵੇਂ ਟੁੱਟਿਆ ਹੋਇਆ ਘੜਾ ਬੂੰਦ ਬੂੰਦ ਕਰਕੇ ਖਾਲੀ ਹੋ ਜਾਂਦਾ, ਉਸੇ ਪ੍ਰਕਾਰ ਸਾਡਾ ਜਿਹੜਾ ਜੀਵਨ ਹੈ ਇਹ ਵੀ ਉਸ ਵਗਦੇ ਹੋਏ ਟੁੱਟੇ ਘੜੇ ਦੇ ਵਾਂਗ ਹੈ। ਇਹ ਵੀ ਦਿਨ ਦਿਨ ਕਰਕੇ, ਪਹਿਰ ਪਹਿਰ ਕਰਕੇ, ਇੱਕ ਇੱਕ ਪਲ ਕਰਕੇ ਇਹ ਸਮਾਂ ਟੱਪਦਾ ਜਾ ਰਿਹਾ ਹੈ ਅਤੇ ਮਨੁੱਖ ਸੋਚਦਾ ਹੈ ਕਿ ਸ਼ਾਇਦ ਮੈਂ ਕੋਈ ਸਮਾਂ ਇੱਦਾਂ ਦਾ ਆਵੇਗਾ ਕਿ ਜਦੋਂ ਮੈਂ ਵਿਹਲਾ ਬੈਠ ਕੇ ਨਾਮ ਜਪਾਂਗਾ, ਪਰ ਉਹ ਹੁੰਦਾ ਕੀ ਹੈ ਕਿ ਮਨ ਕੀ ਮਨ ਹੀ ਮਾਹੇ ਰਹੀ, ਜਿਹੜੀਆਂ ਮਨੋ ਮਨ ਦੇ ਵਿੱਚ ਸੋਚੀਆਂ ਹੋਈਆਂ ਵਿਚਾਰਾਂ ਨੇ ਉਹ ਆਖਰ ਮਨ ਦੇ ਵਿੱਚ ਹੀ ਪਈਆਂ ਰਹਿ ਜਾਂਦੀਆਂ ਨੇ। ਤਾਂ ਸਤਿਗੁਰੂ ਸਾਹਿਬ ਜੀ ਆਖਦੇ ਹਨ ਕਿ ਜਿਹੜੇ ਗੁਰਮੁਖ ਹਨ ਉਹ ਗੁਰੂ ਕੇ ਪਿਆਰ ਦੇ ਵਿੱਚ ਭਿੱਜ ਕਰਕੇ ਸ਼ਬਦ ਵਿਚਾਰ, ਗੁਰੂ ਕੇ ਹੁਕਮ ਦੀ ਜਿਹੜੀ ਵਿਚਾਰ ਹੈ, ਗੁਰੂ ਕੇ ਸ਼ਬਦ ਦੀ ਜਿਹੜੀ ਕਮਾਈ ਹੈ, ਵਾਹਿਗੁਰੂ ਗੁਰਮੰਤਰ ਦੀ ਜਿਹੜੀ ਕਮਾਈ ਹੈ, ਉਸ ਨੂੰ ਕਰਨਾ ਕਰਦੇ ਹਨ। ਮਹੱਲਾ ਤੀਜਾ। ਸਹਿਜੇ ਜਾਗੈ ਸਹਿਜੇ ਸੋਵੈ। ਸਤਿਗੁਰੂ ਸਾਹਿਬ ਜੀ ਅੱਗੇ ਬਚਨ ਕਰਦੇ ਹਨ ਕਿ ਜਿਹੜੇ ਗਿਆਨਵਾਨ ਹੋ ਜਾਂਦੇ ਆ, ਜਿਹੜੇ ਗੁਰੂ ਦੇ ਨਾਲ ਜਿਨ੍ਹਾਂ ਦਾ ਪ੍ਰੇਮ ਪੈ ਜਾਂਦਾ ਹੈ, ਉਹਨਾਂ ਦਾ ਜੀਵਨ ਕੈਸਾ ਹੁੰਦਾ? ਉਹ ਸਹਿਜੇ ਜਾਗੈ, ਜਦੋਂ ਰਾਤ ਨੂੰ ਸੌਣ ਤੋਂ ਬਾਅਦ ਉੱਠਦੇ ਹਨ, ਉੱਠਣ ਵੇਲੇ ਵੀ ਉਹਨਾਂ ਦੇ ਮਨ ਦੇ ਵਿੱਚ ਸਹਿਜ ਹੁੰਦਾ, ਭਾਵ ਉਹਨਾਂ ਦਾ ਜਿਹੜਾ ਮਨ ਹੈ ਉਹ ਟਿਕਿਆ ਹੁੰਦਾ। ਆਮ ਜਿਹੜਾ ਸੰਸਾਰੀ ਮਨੁੱਖ ਹੈ ਉਸ ਨੂੰ ਉੱਠਦਿਆਂ ਸਾਰ ਜਿਹੜੀਆਂ ਚਿੰਤਾਵਾਂ ਨੇ ਉਹ ਆ ਕੇ ਘੇਰ ਲੈਂਦੀਆਂ ਨੇ। ਕਿਸੇ ਦਾ ਪੈਸਾ ਦੇਣ ਵਾਲਾ ਹੈ, ਕਿਸੇ ਦੇ ਕੰਮ ਕਾਰ ਕਰਨ ਜਾਣਾ, ਜਿਹੜੇ ਕੰਮ ਕਾਰ ਕਰਨਾ ਪੈਸੇ ਦਾ ਲੈਣ ਦੇਣ ਉਹ ਇੱਕ ਵੱਖਰੀ ਗੱਲ ਹੈ ਅਤੇ ਚਿੰਤਾ ਹੋਣੀ ਇੱਕ ਵੱਖਰੀ ਗੱਲ ਹੈ। ਪਰ ਜਿਹੜੇ ਗਿਆਨ ਨੂੰ ਪ੍ਰਾਪਤ ਹੋ ਜਾਂਦੇ ਨੇ, ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਆ, ਉਹਨਾਂ ਦਾ ਜੀਵਨ ਕੈਸਾ ਹੁੰਦਾ? ਸਹਿਜੇ ਜਾਗੈ, ਉਹ ਸਹਿਜ ਅਵਸਥਾ ਦੇ ਅੰਦਰ ਜਾਗਦੇ ਨੇ ਅਤੇ ਸਹਿਜੇ ਸੋਵੈ, ਬੜੇ ਆਰਾਮ ਦੇ ਨਾਲ ਨਾਮ ਜਪਦੇ ਹੋਏ ਸੌਂਦੇ ਆ। ਜਾਂ ਇਸ ਦਾ ਅਰਥ ਭਾਵ ਹੈ ਕਿ ਸਹਿਜੇ ਜਾਗੈ, ਉਹ ਗਿਆਨ ਅਵਸਥਾ ਨੂੰ ਜਾਗਰਤ ਕਰ ਲੈਂਦੇ ਆ, ਅਤੇ ਸਹਿਜੇ ਸੋਵੈ, ਕਾਮ ਕ੍ਰੋਧ ਆਦਿਕ ਦੇ ਵੱਲੋਂ ਸੌਂ ਜਾਂਦੇ ਆ, ਭਾਵ ਉਹਨਾਂ ਨੂੰ ਵਿਸ਼ੇ ਵਿਕਾਰ ਫਿਰ ਬਹੁਤੇ ਤੰਗ ਨਹੀਂ ਕਰਦੇ, ਉਹ ਇਹਨਾਂ ਵਿਸ਼ੇ ਵਿਕਾਰਾਂ ਤੋਂ ਵੀ ਜਿਹੜਾ ਚੰਗਾ ਕੰਮ ਹੈ ਉਹ ਲੈਣਾ ਕਰਦੇ ਆ। ਜਾਂ ਇਸ ਦਾ ਅਰਥ ਭਾਵ ਇਹ ਹੈ ਕਿ ਸਹਿਜੇ ਜਾਗੈ, ਉਹ ਗਿਆਨ ਦੀ ਅਵਸਥਾ ਨੂੰ ਐਸੇ ਪ੍ਰਾਪਤ ਹੋ ਜਾਂਦੇ ਆ ਕਿ ਜਿਹੜੇ ਮਨੁੱਖ ਜਾਗ ਰਹੇ ਹਨ, ਭਾਵ ਜਿਹੜੇ ਗਿਆਨਵਾਨ ਹਨ, ਉਹਨਾਂ ਦੇ ਨਾਲ ਮਿਲ ਕਰਕੇ ਉਹ ਨਾਮ ਜਪਣਾ ਕਰਦੇ ਆ। ਅਤੇ ਸਹਿਜੇ ਸੋਵੈ, ਜਿਹੜੇ ਨਾਮ ਤੋਂ ਟੁੱਟੇ ਹੋਏ ਮਨੁੱਖ ਹਨ ਉਹਨਾਂ ਦੇ ਵੱਲੋਂ ਸੌਂ ਜਾਂਦੇ ਆ, ਭਾਵ ਉਹਨਾਂ ਤੋਂ ਆਪਣੀ ਦੂਰੀ ਜਿਹੜੀ
ਉਸ ਨੂੰ ਬਣਾ ਲੈਣਾ ਕਰਦੇ ਹਨ। ਗੁਰਮੁਖ ਆਨ ਦਿਨ ਉਸਤਤ ਹੋਵੇ। ਗੁਰੂ ਦੇ ਵੱਲ ਮੁਖ ਕਰਨ ਦੇ ਨਾਲ ਆਨ ਦਿਨ ਉਸਤਤ ਹੋਵੇ। ਰਾਤ ਦਿਨ ਹਮੇਸ਼ਾ ਹੀ ਜਿਹੜੀ ਉਸਤਤੀ ਹੈ, ਸੁਭਾ ਵਡਿਆਈ ਹੈ, ਇਹ ਲੋਕ ਅਤੇ ਪਰਲੋਕ ਦੇ ਅੰਦਰ ਹੋਣਾ ਕਰਦੀ ਹੈ। ਮਨਮੁਖ ਭਰਮੈ ਸਹਸਾ ਹੋਵੇ। ਪਰ ਦੂਸਰੇ ਬੰਨੇ ਜਿਹੜੇ ਮਨਮੁਖ ਲੋਕ ਹਨ, ਉਹ ਹਮੇਸ਼ਾ ਭਰਮ ਦੇ ਵਿੱਚ ਭਰਮ ਦੇ ਰਹਿੰਦੇ ਹਨ, ਭਟਕਦੇ ਰਹਿੰਦੇ ਹਨ। ਉਹਨਾਂ ਨੂੰ ਜਿਹੜੇ ਜੀਵਨ ਨੂੰ ਜਿਉਣ ਦੇ ਜਿਹੜੇ ਸੰਸੇ ਹਨ, ਭਾਵ ਉਹਨਾਂ ਨੂੰ ਜੀਵਨ ਜਿਹੜਾ ਹੈ ਚਿੰਤਾਵਾਂ ਦੇ ਅੰਦਰ ਸ਼ੰਕਿਆਂ ਦੇ ਸਹਿਤ ਹੋ ਕੇ ਹੀ ਗੁਜ਼ਰ ਜਾਂਦਾ ਹੈ। ਅੰਤਰ ਚਿੰਤਾ ਨੀਂਦ ਨਾ ਸੋਵੇ। ਜਿਹੜੇ ਮਨ ਦੇ ਮਗਰ ਲੱਗੇ ਹੋਏ ਲੋਕ ਹਨ, ਉਹਨਾਂ ਦਾ ਜੀਵਨ ਕੈਸਾ ਬਣ ਜਾਂਦਾ ਹੈ? ਅੰਤਰ ਚਿੰਤਾ, ਉਹਨਾਂ ਦੇ ਮਨ ਦੇ ਅੰਦਰ, ਹਿਰਦੇ ਦੇ ਅੰਦਰ ਜਿਹੜੀ ਅਸ਼ਾਂਤੀ ਹੈ ਉਹ ਫੈਲ ਜਾਂਦੀ ਹੈ। ਕਦੇ ਵੀ ਮਨ ਨੂੰ ਜਿਹੜਾ ਟਿਕਾ ਹੈ, ਮਨ ਦੀ ਭਟਕਣਾ, ਉਹ ਟਿਕਦੀ ਨਹੀਂ। ਨੀਂਦ ਨਾ ਸੋਵੇ ਅਤੇ ਰਾਤ ਨੂੰ ਸੁੱਤਾ ਹੋਇਆ ਵੀ ਬੜਬੜਾਉਂਦਾ ਹੈ, ਸੁੱਤਾ ਹੋਇਆ ਵੀ ਗੱਲਾਂ ਕਰੀ ਜਾਂਦਾ ਹੈ ਕਿ ਮੈਨੂੰ ਕੋਈ ਮਾਰ ਨਾ ਦੇਵੇ, ਮੈਂ ਪੈਸੇ ਦੇਣੇ ਜਾਂ ਹੋਰ ਗੱਲਾਂ। ਐਸੀ ਮਨਮੁੱਖਾਂ ਦੀ ਜਿਹੜੀ ਹਾਲਤ ਹੈ ਇਹ ਹੋਣਾ ਕਰਦੀ ਹੈ। ਗਿਆਨੀ ਜਗ ਹੈ ਸਭ ਹੈ ਸੁਭਾਏ। ਪਰ ਦੂਸਰੇ ਬੰਨੇ ਜਿਹੜੇ ਗਿਆਨਵਾਨ ਹਨ, ਜਿਨ੍ਹਾਂ ਨੇ ਗੁਰਬਾਣੀ ਦੇ ਰਾਹੀਂ, ਪਰਮੇਸ਼ਰ ਵਾਹਿਗੁਰੂ ਦੀ ਬਖਸ਼ਿਸ਼ ਦੇ ਰਾਹੀਂ ਆਪਣਾ ਜੀਵਨ ਗਿਆਨਵਾਨ ਗੁਰੂ ਵਾਲਾ ਬਣਾ ਲਿਆ ਹੈ, ਉਸ ਦਾ ਜੀਵਨ ਕੈਸਾ ਬਣਦਾ ਹੈ? ਜਾਗ ਹੈ ਸਭ ਹੈ ਸੁਭਾਏ। ਉਹ ਸੁਤੇ ਸਿੱਧ ਹੀ ਜਾਗਦੇ ਹਨ ਅਤੇ ਸੌਂਦੇ ਹਨ। ਭਾਵ ਕੀ ਹੈ ਕਿ ਸੌਣ ਵੇਲੇ ਵੀ ਕੋਈ ਚਿੰਤਾ ਨਹੀਂ ਅਤੇ ਉੱਠਣ ਵੇਲੇ ਵੀ ਕੋਈ ਚਿੰਤਾ ਨਹੀਂ। ਇੱਥੇ ਇੱਕ ਗੱਲ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਆਪਾਂ ਦੋ ਸ਼ਬਦ ਇਹ ਆਮ ਹੀ ਸੁਣਦੇ ਹਾਂ, ਇੱਕ ਬਖਸ਼ਿਸ਼ ਔਰ ਦੂਸਰਾ ਹੈ ਪ੍ਰਾਰਬਧ, ਜਿਸ ਨੂੰ ਆਪਾਂ ਆਖਦੇ ਹਾਂ ਕਿ ਜੋ ਕਰਮਾਂ ਦਾ ਮਿਲਿਆ। ਇਹ ਦੋ ਸ਼ਬਦਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ। ਜਿਹੜੀ ਬਖਸ਼ਿਸ਼ ਹੈ ਇਹ ਅਪਾਰ ਹੁੰਦੀ ਹੈ, ਇੱਕ ਖਾਨ ਦੇ ਵਾਂਗ, ਅਤੇ ਜਿਹੜੀ ਪ੍ਰਾਰਬਧ ਹੈ ਉਹ ਸਾਡੇ ਪਿਛਲੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਸਾਨੂੰ ਸੁੱਖ ਮਿਲਦਾ ਹੈ। ਸਾਨੂੰ ਇਸ ਜੀਵਨ ਦੇ ਅੰਦਰ ਜਿਹੜੀਆਂ ਸੁੱਖ ਸਹੂਲਤਾਂ ਉਹ ਪ੍ਰਾਪਤ ਹੁੰਦੀਆਂ ਨੇ। ਪਰ ਜਿਹੜੀ ਵਾਹਿਗੁਰੂ ਦੀ ਬਖਸ਼ਿਸ਼ ਹੈ, ਮਿਹਰ ਹੈ, ਉਸ ਦਾ ਕਦੇ ਵੀ ਜਿਹੜਾ ਤੋਟਾ ਹੈ ਇਹ ਆਉਣਾ ਨਹੀਂ ਕਰਦਾ। ਉਹ ਖਜ਼ਾਨਾ ਕੈਸਾ ਹੈ, ਤੋਟ ਨਾ ਆਵੇ ਵੱਧ ਦੋ ਜਾਈ। ਉਹ ਜਿਹੜਾ ਸੁੱਖ ਹੈ, ਉਹ ਜਿਹੜਾ ਆਤਮਿਕ ਆਨੰਦ ਹੈ, ਉਹ ਖੇੜਾ ਹਮੇਸ਼ਾ ਵੱਧਦਾ ਹੀ ਰਹਿੰਦਾ। ਸਤਿਗੁਰੂ ਸਾਹਿਬ ਜੀ ਆਖਦੇ ਹਨ ਕਿ ਗਿਆਨਵਾਨ ਜਿਹੜਾ ਗੁਰਸਿੱਖ ਹੈ, ਉਹ ਸਹਿਜ ਅਵਸਥਾ ਦੇ ਅੰਦਰ ਜਾਗਦਾ ਅਤੇ ਸਹਿਜ ਅਵਸਥਾ ਦੇ ਅੰਦਰ ਹੀ ਸੌਣਾ ਕਰਦਾ। ਜਾਂ ਇਸ ਦਾ ਅਰਥ ਇਹ ਵੀ ਹੈ ਕਿ ਗਿਆਨੀ ਜਾਗ ਹੈ ਸਭ ਹੈ ਸੋ ਭਾਏ, ਕਿ ਉਸ ਦਾ ਜਿਹੜਾ ਜਾਗਣ ਵੇਲੇ ਵੀ ਵਾਹਿਗੁਰੂ ਦੇ ਨਾਲ ਭਾਏ ਮੈਨੇ ਜਿਹੜਾ ਪ੍ਰੇਮ ਹੈ ਉਹ ਜੁੜਿਆ ਹੁੰਦਾ, ਸੌਣ ਵੇਲੇ ਵੀ ਜਿਹੜਾ ਪ੍ਰੇਮ ਹੈ ਉਹ ਜੁੜਿਆ ਹੁੰਦਾ। ਇਸ ਲੁਕਾਈ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਦੇ ਨਾਲ ਜੁੜਨ ਦੇ ਲਈ ਸਭ ਤੋਂ ਜਿਹੜਾ ਉੱਤਮ ਇੱਕੋ ਇੱਕ ਸਾਧਨ ਉਹ ਹੈ ਪ੍ਰੇਮ। ਪ੍ਰੇਮ ਐਸੀ ਅਵਸਥਾ ਹੈ ਜਿਹੜੀ ਸਾਨੂੰ ਆਪਣੇ ਸਰੀਰ ਦੇ ਨਾਲੋਂ ਤੋੜ ਕਰਕੇ, ਜਿਹੜੀ ਸਾਡੇ ਹਉਮੈ ਹੰਕਾਰ ਦੇ ਨਾਲੋਂ ਤੋੜ ਕਰਕੇ, ਉਸ ਪਰਮੇਸ਼ਰ ਵਾਹਿਗੁਰੂ ਦੀ ਫਿਕਰ ਕਰਨ ਦਾ ਜ਼ਿਕਰ ਕਰਦੀ ਹੈ। ਉਸ ਪਰਮੇਸ਼ਰ ਵਾਹਿਗੁਰੂ ਦੀ ਜਿਹੜੀ ਯਾਦ ਹੈ ਇਹ ਦਿਲਾਉਂਦੀ ਹੈ, ਕਿਉਂਕਿ ਪ੍ਰੇਮ ਦਾ ਅਰਥ ਭਾਵ ਇਹ ਹੈ ਕਿ ਜਿਹੜਾ ਮੈਂ ਤੋਂ ਪਰੇ ਹੋ ਜਾਣਾ,
तू तू करता तू हुआ, मुझ में रहा न हूँ। जब आपा पर का मिट गया, जात देखो तत तू। ऐसी जेड़ी अवस्था है कि जेड़ी मैं तो शुरू हो करके तू ते आके खत्म हो जानी, जेड़ी जीव तो शुरू हो करके उस परम ईश्वर वाहिगुरु दे उपर आके खत्म हो जानी, यही सब तो उत्तम प्रेम दी प्रक्रिया है, प्रेमा भगती है। ते ऐसे जेड़े ज्ञानवान गुरसिख हन, वो रात दिन परमेश्वर वाहिगुरु दे प्रेम दे विच जीवना करदे हन। नानक नाम रतिया पल जाओ। धन श्री गुरु अमरदास महाराज जी आखदे हन कि जेडे नाम दे अंदर रते होए मनुख गुरसिख हन, उन्हां तो हमेशा ही बलिहार जाना करो। पौड़ी श्री गुरु रामदास महाराज जी, ये जो पौड़ियां हन ये श्री गुरु रामदास महाराज जी ने उचारियां हन, जिवें सतगुरु जी बचन कर रहे हन, सुनना करो जी। से हर नाम त्याव है जो हर रत्या, जो हर रत्या, जो हरि वाहिगुरु दे प्रेम रंग दे विच रते होए हन, ओही जेड़े मनुख हरि परमेश्वर वाहिगुरु दे नाम नू त्याउना कर दे हन। हर एक त्याव है एक, ओ जेड़े गुरसिख हन ओ परमेश्वर वाहिगुरु नू एक जान करके, एक स्वरूप एक होंद हस्ती दी पहचान करके, एक स्वरूप जान के उस वाहिगुरु नू त्याउना कर दे हन। इको हर सत्या, ते इको ही परमेश्वर वाहिगुरु नू ओ सत स्वरूप करके जानना कर दे हन। हर इको वरता इक, सतगुरु साहिब जी आखदे हन के इस संसार दे अंदर हर इको वरता इक, इको ही इस संसार नू नाश करन वाला है, ते इको ही इस संसार दी जेड़ी पालना है वो करना करदा है। इको उत्पत्या, ते इको आप परमेश्वर वाहिगुरु ही इस संसार नू पैदा करना करदे हन। जो हर नाम त्याव है, सतगुरु साहिब जी आखदे हन के जिन्ना ने गुरु दा भाणा मन करके, गुरु दे हुकम दे अनुसारी हो करके, जिन्ना गुरसिखा ने नाम नू त्याउना कीता है, तिन डर सट कत्या, उन्हां ने अपने जीवन दे विचों संसारी चिंतावां दा जेड़ा डर और जमां दा मौत दा जेड़ा डर है उस नू दूर सुट कत्या है, दूर कर देना कीता है। गुरमति देवै आप, सतगुरु साहिब जी आखदे हन कि ए नाम जपण दी जेड़ी सोझी है, नाम जपण दा जेड़ा तौर तरीका है, विधि विधान है, गुरमति देवै आप, असी अपने उद्यम दे नाल अपनी जद्दो जहद दे नाल उस नू प्राप्त नहीं कर सकते। सतगुरु साहिब जी आखदे ने गुरमति देवै आप, आप ही परमेश्वर वाहिगुरु गुरु दी मत दे अनुसार सानू ये जेड़ा नाम है इस दी समझ सोझी प्राप्त होना करदी है। गुरमुख हर जपिया, ते गुरु दे मुख द्वारा बचन सुन करके जेड़े गुरमुख जन हन हर जपिया उस इस हरि दे नाम नू ओ जपना करदे हन, ते जपन दे नाल हुंदा की है, हर हर नाम जपंतिया कछ ना कह जमकाल, नानक मन तन सुखी होए अंते मिले गोपाल। नाम जपन दे नाल ते ऐसा हुंदे जिसनू आपां आखदे हां नाले पुन नाले फलियां,
नाले ये जेड़ा संसार है ये सुखी हो जांदा है ते नाले परलोक दे विच गया नू आओ बैठ आदर सुभ देव ऐसा जेड़ा सत्कार है ये होना करदा है। आपा सरबत गुरु किया संगता ये जतन करिए कि जिन्ना भी सानू संसारी काम धंधिया तो वेहल मिले गुरबाणी दा पाठ पावन गुरबाणी राही दसिया होया वाहेगुरु जेड़ा गुरमंत्र है पावन गुरु का मूल मंत्र है इस नू जप करके अपना लोक सुखिया परलोक सुहेला करना करिए यही साडे जीवन की सफलता है यही साडे आउण दा साडा लाहा है। आपां ये पिछे जिक्र कर रहे सी कि ये जेड़ा मनुख है ये हमेशा अपने अगे आने वाले जीवन नू सोचता है पर सतगुरु जी ये आखदे ने ईहा खाट चलहु हर लाहा आगै बसन सुहेला ये जेड़ा हुण वर्तमान समा जेड़ा चल रहा है इस दी फिकर इस दी पहचान करके आपां ये गल जानिए कि ये जेड़ा बीतिया होया समा ये वार वार मुड़ के नहीं आउण वाला ये उदा ही है कि जिवें पुलां दे थलों लंघिया होया पानी द्वारा वो मुड़ के नहीं आउंदा उसे प्रकार ये साडा जीवन है जिवें भगत कबीर साहिब जी आखदे हन कबीर मानस जन्म दुलंभ है होए ना बारह बार ज्यो बन फल पाके भोए गिर है बौहर ना लग है डार। इसलिए अपने जीवन दी गुरु चरणा दे विच अरदास बेनती करके सांभ संभाल करिए सतगुरु साहिब जी साडे सभना दे उपर मेहर भरिया हथ रखन विचारा करदियां तो होईयां बेअंत भुलां दी खिमा बख्शना दी अखीरलियां पंक्तियां पढ़ के समाप्ति करना करिए जी। जो हर नाम त्याव है तिन डर सत कत्या गुरमति देवै आप गुरमुख हर जपया। वाहिगुरु जी का खालसा वाहिगुरु जी की फतेह।